ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਟੀਵੀ ਤੇ, ਮੈਂ ਹਾਂ ਨੈਬ ਸਿੰਘ ਸਿੱਧੂ। ਅੱਜ ਪੁਲਿਸ ਵੱਲੋਂ ਇੱਕ ਵੱਡੀ ਨਸ਼ੇ ਦੀ ਖੇਪ ਫੜੀ ਗਈ ਹੈ, ਜਿਸ ਵਿੱਚ ਤਕਰੀਬਨ 41 ਕੁਇੰਟਲ ਜਿਹੜਾ ਚੂਰਾ ਪੋਸਤ ਫੜਿਆ ਗਿਆ ਹੈਗਾ, ਤੇ ਜਿਹੜੀਆਂ ਕਿ 210 ਬੋਰੀਆਂ ਵਿੱਚ ਸੀਗਾ, ਤੇ ਇਹ ਇੱਕ ਟਰੱਕ ਵਿੱਚ ਆ ਰਿਹਾ ਸੀਗਾ, ਤੇ ਜਿਹੜਾ ਕਿ ਮੱਧ ਪ੍ਰਦੇਸ਼ ਤੋਂ ਮੋਗਾ ਵਿਖੇ ਦੱਸਿਆ ਜਾ ਰਿਹਾ ਵੀ ਜਾ ਰਿਹਾ ਸੀਗਾ। ਇਸ ਟਰੱਕ ਦਾ ਨੰਬਰ ਹੈ ਜਿਹੜਾ NL01AB0377। ਇਹ ਟਰੱਕ ਦਾ ਨੰਬਰ ਹੈ, ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜੀਆਂ ਕਾਲੇ ਰੰਗ ਦੀਆਂ ਤੇ ਚਿੱਟੇ ਰੰਗ ਦੀਆਂ ਬੋਰੀਆਂ, ਇਹਨਾਂ ਵਿੱਚ ਜਿਹੜਾ ਚੂਰਾ ਪੋਸਤ ਪੁੱਕੇ ਫੜ ਗਏ। ਕਿ ਬਠਿੰਡੇ ਦੀ ਇਹ ਵੱਡੀ ਖੇਪ ਹੈਗੀ ਜਿਹੜੀ ਕਿ ਬਠਿੰਡਾ ਪੁਲਿਸ ਵੱਲੋਂ ਫੜੀ ਗਈ ਹੈ, ਤੇ ਕਾਊਂਟਰ ਇੰਟੈਲੀਜੈਂਸੀ CI ਸਟਾਫ ਬਨ ਅਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਵੱਲੋਂ ਇਹ ਜਿਹੜਾ ਚੂਰਾ ਪੋਸਤ ਬਰਾਮਦ ਕੀਤਾ ਗਿਆ ਹੈਗਾ। ਇਹ ਇੱਕ ਜਿਹੜਾ ਕੰਟੇਨਰ ਸੀਗਾ ਉਹਦੇ ਵਿੱਚ ਭਰ ਕੇ ਜਾ ਰਿਹਾ ਸੀਗਾ, ਅਤੇ ਇਸ ਨੂੰ ਜਿਹੜਾ ਬਠਿੰਡਾ ਦੀ ਰਿੰਗ ਰੋਡ 'ਤੇ ਜਿਹੜਾ ਕਾਬੂ ਕੀਤਾ ਗਿਆ, ਤਾਂ ਇਹ ਡੱਬ ਵਾਲੀ ਰੋਡ ਤੋਂ ਮਲੋਟ ਰੋਡ ਨੂੰ ਜਿਹੜੀ ਰਿੰਗ ਰੋਡ ਜਾ ਰਹੀ ਆ ਉਸ 'ਤੇ ਜਾ ਰਿਹਾ ਸੀਗਾ, ਅਤੇ ਉੱਥੇ ਜਿਹੜੀ ਖੋਪੀਆ ਰਿਪੋਰਟਾਂ ਦੇ ਮੁਤਾਬਕ ਇਹਨਾਂ ਨੂੰ ਇਤਲਾਹ ਮਿਲੀ ਸੀਗੀ, ਅਤੇ ਉਸ ਦੇ ਆਧਾਰ 'ਤੇ ਇਹਨਾਂ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚੋਂ 41 ਕੁਇੰਟਲ ਜਿਹੜਾ ਚੂਰਾ ਪੋਸਤ ਭੁੱਕੀ ਬਰਾਮਦ ਕੀਤੀ ਗਈ ਹੈ। ਇਹ ਵੱਡੀ ਖੇਪ ਹੈਗੀ, ਅਤੇ ਇਹਦੇ ਵਿੱਚ ਜਿਹੜੀਆਂ 210 ਬੋਰੀਆਂ ਵਿੱਚ ਇਹ ਚੂਰਾ ਪੋਸਤ ਫੜਿਆ ਗਿਆ ਸੀਗਾ। ਇਹਦੇ ਵਿੱਚ ਜਿਹੜੀਆਂ ਪਲਾਸਟਿਕ ਦੀਆਂ ਬੋਰੀਆਂ ਹੈਗੀਆਂ, ਇਹ ਕੁਛ ਕਾਲੇ ਰੰਗ ਦੀਆਂ ਵੀ ਹੈ, ਕੁਛ ਚਿੱਟੇ ਰੰਗ ਦੀਆਂ ਹੈਗੀਆਂ। ਇਹ ਬੋਰੀਆਂ ਜਿਹੜੀਆਂ ਭਰੀਆਂ ਹੈਗੀਆਂ, ਪਰ ਜਦੋਂ ਇਹਨਾਂ ਅਧਿਕਾਰੀਆਂ ਕੋਲੋਂ ਇਸ ਬਾਰੇ ਜਾਣਕਾਰੀ ਲੈਣੀ ਚਾਹੀਦਾ, ਪਰ ਇਹਨਾਂ ਨੇ ਕਿਹਾ ਵੀ ਅਸੀਂ ਇਸ ਬਾਰੇ ਕੁਝ ਨਹੀਂ ਹਜੇ ਤੱਕ ਬੋਲ ਸਕਦੇ। ਅਤੇ ਇਹਨਾਂ ਵੱਲੋਂ ਜਿਹੜੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਅਤੇ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ ਹੈਗਾ, ਅਤੇ ਪੁਲਿਸ ਵੱਲੋਂ ਜਿਹੜੀ ਇਹਦੀ ਪੂਰੀ ਜਾਂਚ ਕੀਤੀ ਜਾ ਰਹੀ ਹੈਗੀ। ਅਤੇ ਵੀ ਕਿੱਥੋਂ ਆਇਆ ਸੀ, ਕਿਹਦੇ ਕੋਲ ਜਾਣਾ ਸੀਗਾ, ਅਤੇ ਤੁਹਾਨੂੰ ਇੱਕ ਵਾਰੀ ਦੱਸ ਦਈਏ ਕਿ ਅਸੀਂ ਮੌਕੇ 'ਤੇ ਖੜੇ ਹਾਂ ਜਿੱਥੇ ਕਿ ਇਹ ਭੁੱਕੀ ਫੜੀ ਗਈ ਹੈਗੀ। ਇਹ ਹੈਗੀ 41 ਕੁਇੰਟਲ ਭੁੱਕੀ ਹੈਗੀ, ਜਿਹੜੀ ਕਿ 210 ਬੋਰੀਆਂ ਵਿੱਚ ਭਰ ਕੇ ਲਿਜਾਈ ਜਾ ਰਹੀ ਸੀ, ਅਤੇ ਇੱਕ ਕੰਟੇਨਰ ਸੀ, ਤੁਹਾਨੂੰ ਕੰਟੇਨਰ ਵੀ ਦਿਖਾਉਣਗੇ ਵੀ ਇੱਕ ਕੰਟੇਨਰ ਜਿਹੜਾ ਬਿਲਕੁਲ ਬੰਦ ਸੀਗਾ ਚਾਰੇ ਪਾਸਿਓਂ, ਪਰ ਇਹਦੀ ਜਿਹੜੇ ਇਹਨਾਂ ਨੂੰ ਖੁਫੀਆ ਜਾਣਕਾਰੀ ਮਿਲੀ ਸੀ ਕਿ ਇਸ ਟਰੱਕ ਵਿੱਚ 41 ਕੁਇੰਟਲ ਜਿਹੜਾ ਚੂਰਾ ਪੋਸਤ ਭੁੱਕੇ ਜਾ ਰਹੀ ਹੈ, ਅਤੇ ਇਸ ਨੂੰ ਲੈ ਕੇ ਜਿਹੜੇ ਪੁਲਿਸ ਵੱਲੋਂ ਪਹਿਲਾਂ ਨਾਕਾਬੰਦੀ ਕੀਤੀ ਗਈ ਸੀ, ਅਤੇ ਇਸ ਨੂੰ ਆਉਂਦਿਆਂ ਇੱਥੇ ਰੋਕ ਕੇ ਜਾਂ ਤਲਾਸ਼ੀ ਲਈ ਗਈ, ਤਾਂ ਇਸ ਵਿੱਚੋਂ 41 ਕੁਇੰਟਲ 210 ਬੋਰੀਆਂ ਜਾਣੀ ਚੂਰਾ ਪੋਸਤ ਭੁੱਕੀ ਬਰਾਮਦ ਹੋਈ ਹੈ, ਅਤੇ ਉਸ ਨੂੰ ਕਾਬੂ ਕਰਕੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈਗਾ, ਅਤੇ ਇਹਨਾਂ ਵੱਲੋਂ ਜਿਹੜੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬੋਰੀਆਂ ਜਿਹੜੀਆਂ ਕਾਲੇ ਰੰਗ ਦੀਆਂ ਚਿੱਟੇ ਰੰਗ ਦੀਆਂ ਜਿਹੜੀਆਂ, ਅਤੇ ਉਹ ਪੁਲਿਸ ਵੱਲੋਂ ਉਤਾਰ ਕੇ ਉਹਨਾਂ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈਗੀ, ਅਤੇ ਮੌਕੇ 'ਤੇ ਜਿਹੜੇ ਇਹ ਮਾਮਲਾ ਦਰਜ ਕੀਤਾ ਜਾ ਰਿਹਾ ਹੈਗਾ, ਅਤੇ ਮੌਕੇ 'ਤੇ ਜਿਹੜੇ ਥਾਣਾ ਕਨਾਲ ਅਤੇ CI ਬੰਨ ਦੀ ਪੁਲਿਸ, ਉੱਧਰੋਂ ਇੰਟੈਲੀਜੈਂਸੀ ਕਾਊਂਟਰ ਇੰਟੈਲੀਜੈਂਸੀ ਵੀ ਪਹੁੰਚੀ ਹੋਈ ਹੈਗੀ, ਅਤੇ ਉਹਨਾਂ ਵੱਲੋਂ ਇਹ ਆਪਣੀ ਪੂਰੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਸੀਗਾ ਕਿ ਇਹ ਜਿਹੜੀ ਬਠਿੰਡਾ ਪੁਲਿਸ ਦੀ ਵੱਡੀ ਕਾਮਯਾਬੀ ਹੈਗੀ, ਕਿਉਂਕਿ ਇਹ ਪਹਿਲੀ ਵਾਰ ਐਡੀ ਵੱਡੀ ਜਿਹੜੀ ਨਸ਼ੇ ਦੀ ਖੇਪ ਫੜੀ ਗਈ ਹੈ, ਅਤੇ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂਗੇ। ਬਠਿੰਡਾ ਤੋਂ ਅਜੀਤ ਟੀਵੀ ਲਈ ਨੈਬ ਸਿੰਘ ਸਿੱਧੂ ਦੀ ਰਿਪੋਰਟ। ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ TV, ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ 'ਤੇ ਕਲਿੱਕ ਕਰੋ।